एबीपी साझा देख रहे हो तुसी मेरा पिंड मेरा शहर प्रोग्राम लैके मैं दीप्ति हाजर हाँ। सरकारी जमीना ते नजायज कब्जियां नू छुड़वाउण दी मुहिम 10 जून तो मुड़ शुरू हो रही है, पर उस तो पहला मुख्यमंत्री भगवंत मान सने मान दे मंत्री कुलदीप धालीवाल ने चेतावनी दे दी है कि जिन्ह ने भी सरकारी जमीना ते कब्जे कर रखे ने वो छड़ देन, नहीं तो कानूनी कार्रवाई होगी। नाल ही गल बर्खास्त AIG राजजीत दी होगी, जिसनू फरार हुए 1 महीने तो ज़्यादा का समा हो चलिया है। बैकफुट ते पंजाब सरकार है ते सवालों के घेरे दे विच पंजाब पुलिस भी। इस दे नाल ही होर वड्डियां खबरां दी भी चर्चा करांगे, नाल ही गल अपणियां नाल तकरार कि बदले जाणगे जथेदार दी भी होएगी, इन्हां चर्चावां दी कोख कीती जाएगी। पंजाब सरकार दी सरकारी जमीना तो नाजायज कब्जे छुड़वाउण दी मुहिम एक बार फिर तो 1 जून तो शुरू हो रही है। मुख्यमंत्री ने इस तो पहला ही चेतावनी जारी कर दी है। मान ने ट्वीट करके है कि जेड़े रसूखदार लोगों ने पंजाब च पंचायती श्यामलाट जंगलात विभाग या फिर कोई होर सरकारी जमीना ते नाजायज कब्जे किए हुए ने, उन्होंने अपील है कि 31 मई तक एक कब्जे छड़ दें, क्योंकि पंजाब सरकार वालों 1 जून तो सख्त कानूनी कार्रवाई कर नाजायज कब्जे छुड़ाने की मुहिम शुरू की जानी है। पंजाब सरकार ने साल 2022 दे विच मुहिम का आगाज किया। सरकारी जमीना तो नाजायज कब्जे छुड़ाउण दी मुहिम 1 जून तो मुड़ शुरू हो रही है। इस तो पहला कैबिनेट मंत्री कुलदीप धालीवाल दे निशाने ते भी रसूखदार ने, हालांकि मान भी चेतावनी जारी कर चुके ने। मंत्री धालीवाल ने अपील की है कि 31 मई तक लोग खुद ही इन्हां कब्जे नूं छड़ दें। कुलदीप धालीवाल ने पिछले साल का डेटा भी जारी किया है। धालीवाल ने कहा है कि 3,396 एकड़ जमीन लोगों ने पिछले साल खुद छड़ी है ते 6 दिनों के अंदर 199 एकड़ जमीन छड़ी गई। इस दे नाल ही मंत्री ने दावा किया कि 10 जून तक सरकारी जमीना तो सारे नाजायज कब्जे छुड़वा ले जाएंगे। 10 जून तक 6,000 एकड़ जमीन खाली करवाई जाएगी। इस दे लई बकायदा कब्जा वारंट जारी हो चुके ने। 20 तो 25 हज़ार जमीन तक कब्जा है, जिससे कोर्ट दे केस चल रहे है। जिवे ही ये केस खत्म होंगे सरकार ਇਨਾ ਤੋਂ ਕਬਜ਼ੇ ਛੁਡਵਾ ਲਏਗੀ। ਕਿ ਮੇਰੇ ਭਰਾ 31 ਤਰੀਕ ਤੱਕ ਜਿਹੜੇ ਜਿਹੜੇ ਕੋ ਜ਼ਮੀਨ ਆ ਆਪਣੇ ਆਪ ਛੱਡ ਦੋ, ਜਿਹੜਾ ਨਹੀਂ ਛੱਡੂਗਾ 1 ਜੂਨ ਤੋਂ ਪੰਜਾਬ ਸਰਕਾਰ ਸਰਦਾਰ ਭਗਵੰਤ ਸਿੰਘ ਮਾਨ ਜੀ ਦੀ ਅਗਵਾਈ 'ਚ ਇਹ ਜ਼ਮੀਨਾਂ ਜਿਹੜੀਆਂ ਅਸੀਂ ਛੁਡਾ ਰਹੇ ਹਾਂ, ਅਸੀਂ ਸਖ਼ਤ ਕਾਨੂੰਨੀ ਕਾਰਵਾਈ ਕਰਨ ਲਈ ਜਿਹੜਾ ਮਜਬੂਰ ਹੋਵਾਂਗੇ। ਅਸੀਂ ਜ਼ਮੀਨ ਹਰ ਹਾਲਤ ਛੁਡਾਉਣੀ ਆ, ਭਾਵੇਂ 2 ਮਰਲੇ ਆ, 4 ਮਰਲੇ ਆ, ਕਿਤੇ ਕਨਾਲ ਆ, ਕਿਤੇ ਜਿਹੜੀ 10 ਕਿੱਲੇ ਆ, 20 ਏਕੜ ਆ, ਕਈਆਂ ਥਾਵਾਂ ਤੇ 100-100 ਏਕੜ ਆ। ਬਰਖਾਸਤ AIG ਰਾਜੀਤ ਨੂੰ ਫਰਾਰ ਹੋਏ 1 ਮਹੀਨਾ ਪਾਰ ਡਰੱਗ ਕੇਸ 'ਚ ਬੈਕਫੁੱਟ ਤੇ ਸਰਕਾਰ ਤੇ ਸਵਾਲਾਂ 'ਚ ਪੰਜਾਬ ਪੁਲਿਸ ਦੀ ਸਾਖ। GM ਬਰਖਾਸਤ AIG ਰਾਜਜੀਤ ਨੂੰ ਫਰਾਰ ਹੋਏ 1 ਮਹੀਨੇ ਤੋਂ ਜ਼ਿਆਦਾ ਦਾ ਸਮਾਂ ਹੋ ਗਿਆ, ਲੇਕਿਨ ਪੰਜਾਬ ਪੁਲਿਸ ਦੇ ਹੱਥ ਹਾਲੇ ਵੀ ਖਾਲੀ ਨੇ। ਮਾਨ ਸਰਕਾਰ ਬਣਨ ਤੋਂ ਬਾਅਦ ਡਰੱਗ ਕੇਸਾਂ ਦੇ ਵਿੱਚ 15,000 ਪਰਚੇ ਜ਼ਰੂਰ ਦਰਜ ਹੋਏ, ਲੇਕਿਨ ਸਭ ਤੋਂ ਵੱਡੇ ਡਰੱਗ ਕੇਸ ਦੇ ਵਿੱਚ ਪੰਜਾਬ ਪੁਲਿਸ ਦੀ ਰਫ਼ਤਾਰ ਢਿੱਲੀ ਹੈ। ਹੁਣ ਇਹ ਸਾਰਾ ਡੇਟਾ ਜੋ ਮਾਨ ਸਰਕਾਰ ਦੇ ਕਾਰਜਕਾਲ ਦੌਰਾਨ ਸਾਹਮਣੇ ਹੈ, ਉਹ ਮਾਨ ਸਰਕਾਰ ਤੇ ਹੀ ਸਵਾਲ ਖੜੇ ਕਰ ਰਿਹਾ ਹੈ। ਪੁਲਿਸ ਪ੍ਰਸ਼ਾਸਨ ਵੀ ਘਿਰਦੀ ਨਜ਼ਰ ਆ ਰਹੀ ਹੈ, ਕਿਉਂਕਿ ਇਸ ਸਾਲ ਦੇ ਵਿੱਚ ਪੁਲਿਸ ਦੇ ਵੱਲੋਂ ਡਰੱਗ ਕੇਸਾਂ 'ਚ 15,000 ਪਰਚੇ ਕੀਤੇ ਗਏ ਨੇ। ਬੀਤੇ ਕਈ ਸਾਲਾਂ ਤੋਂ ਲਟਕਦਾ ਆ ਰਿਹਾ ਸਭ ਤੋਂ ਵੱਡਾ ਡਰੱਗ ਕੇਸ ਕ੍ਰੈਕ ਕਰਨ ਦੇ ਵਿੱਚ ਪੁਲਿਸ ਨੂੰ ਦੇਰੀ ਕਿਉਂ ਹੋ ਰਹੀ ਹੈ, ਇਹ ਸਵਾਲ ਬਰਕਰਾਰ ਹੈ। ਵੱਡੇ ਵੱਡੇ ਕਰਾਰ ਤੇ ਫਿਰ ਵੀ ਢਿੱਲੀ ਕਾਰਵਾਈ ਕਰ ਰਹੀ ਸਰਕਾਰ। ਇਹ ਗੱਲ ਇਸ ਲਈ ਕਿਉਂਕਿ ਬਰਖਾਸਤ AIG ਰਾਜੀਤ ਹਾਲੇ ਵੀ ਫਰਾਰ ਹੈ। ਖੁਦ ਮੁੱਖ ਮੰਤਰੀ ਮਾਨ ਹੋਣ ਚਾਹੇ ਕੈਬਨਿਟ ਮੰਤਰੀ ਤੇ ਫਿਰ ਚਾਹੇ ਖੁਦ ਲਾਅ ਐਂਡ ਆਰਡਰ ਨੂੰ ਹੈੱਡ ਕਰਨ ਵਾਲੇ ਪੰਜਾਬ ਦੇ DGP ਹੀ ਕਿਉਂ ਨਾ ਹੋਣ, ਸਾਰਿਆਂ ਨੇ ਦਾਅਵਾ ਕੀਤਾ ਹੈ ਕਿ ਜਲਦ ਗ੍ਰਿਫਤਾਰੀ ਹੋਵੇਗੀ, ਪਰ ਕਦੋਂ? ਪਰ ਉਧਰ ਕੈਬਨਿਟ ਮੰਤਰੀ ਕੁਲਦੀਪ ਧਾਲੀਵਾਲ ਹਾਲੇ ਵੀ ਸਮੇਂ ਦੀ ਮੰਗ ਕਰ ਰਹੇ ਨੇ। ਸਵਾਲ ਰਾਜਜੀਤ ਦੀ ਗ੍ਰਿਫਤਾਰੀ ਬਾਬਤ ਹੋਇਆ ਤਾਂ ਧਾਲੀਵਾਲ ਸਾਹਿਬ ਨੇ ਹੋਰ ਕੰਮਾਂ 'ਚ ਰੁੱਝੇ ਹੋਣ ਦਾ ਹਵਾਲਾ ਦਿੱਤਾ ਤੇ ਸਮਾਂ ਮੰਗਦੇ ਹੋਏ ਕਹਿੰਦੇ ਨੇ ਕਿ ਕੋਈ ਵੀ ਹੋਵੇ ਜਿਸਨੇ ਨਸ਼ਾ ਵੇਚਿਆ ਉਹ ਫੜਿਆ ਜਾਵੇਗਾ। ਜਿਹੜੇ ਬੰਦੇ ਜਿਨ੍ਹਾਂ ਨੇ ਪੰਜਾਬ ਵਿੱਚ ਨਸ਼ੇ ਵੇਚੇ, ਕੋਈ ਰਾਜਜੀਤ ਹੋਵੇ, ਕੋਈ ਰਾਜਜੀਤ ਦੇ ਫੁੱਫੜ ਹੋਵੇ, ਕੋਈ ਉਹਦੇ ਭਰੇਵੇ ਹੋਣ, ਕੋਈ ਹੋਵੇ, ਸਾਡੀ ਕਿਸੇ ਨੂੰ ਨਹੀਂ ਬਖਸ਼ਾਂਗੇ। ਤੁਸੀਂ ਘਬਰਾਉਂਦੇ ਕਿਉਂ ਜੇ? ਸਾਡੇ CM ਸਾਹਿਬ ਦਾ ਕਲੀਅਰ ਕੱਟ ਹੈ, ਸਮਝੇ ਕਿ ਨਹੀਂ? ਗੱਲ ਵਕਤ ਆਉਣ 'ਤੇ ਹਰ ਇੱਕ ਦੇ ਖਿਲਾਫ਼ ਕਾਰਵਾਈ ਕਰਾਂਗੇ, ਜਿੰਨਾ ਚਿੱਟੇ ਦੇ ਨਾਲ ਪੰਜਾਬ ਦੇ ਪੁੱਤ ਮਾਰੇ ਆ,
हर बंदे उत्ते कार्रवाई करांगे तुसीं घबराउणे क्यों नहीं। श्री अकाल तख्त साहब के जथेदार ज्ञानी हरप्रीत सिंह नूं अहुदे तों हटाउण ते नवे जथेदार की नियुक्ति दियां क्या सराइयां खूब हो रही ने, पर इस बाबत श्रोमणी गुरुद्वारा प्रबंधक कमेटी का अधिकारित तौर पर कोई भी बयान सामने नहीं आया। हालांकि 20 मई नूं श्रोमणी कमेटी की अंतरिम कमेटी की बैठक है। इस बैठक दे विच ज्ञानी हरप्रीत सिंह नूं अहुदे तों हटाउण अते नवे जथेदार नियुक्त करन बाबत फैसला हो सकता है। जानकारी यह भी है कि 18 मई नूं SGPC वालों अहम मीटिंगां कीतियां गईयां ने। इस दे नाल ही श्री अकाल तख्त साहब के जथेदार वालों सेवा निभाउण दे लई कुछ सिख बुद्धिजीवियों नूं पेशकश भी की गई। लंघे कुछ समय तो अकाली दल दे कुछ लीडर अकाल तख्त साहब दे जथेदार ज्ञानी हरप्रीत सिंह ते सवाल खड़े कर रहे ने। ज्ञानी हरप्रीत सिंह ने भी बीते समय दौरान अकाली दल अते SGPC बारे खुल के विचार रखे सन। अकाली दल नूं सही सेध लैण दे आदेश दिते गए सन। बीते शनिवार 13 अप्रैल नूं राघव चड्ढा दी मंगणी तों बाद जथेदार ज्ञानी हरप्रीत भी खूब चर्चा च आए। ज्ञानी हरप्रीत सिंह राघव चड्ढा ते परिणीति चोपड़ा दी मंगणी समागम च पहुंचे सन। अत अकाली दल वल्लों सीधे तौर ते इस ते इतराज जताया गया ते हुण चर्चा छिड़ी है कि अकाल तख्त साहब दे जथेदार वजो ज्ञानी हरप्रीत सिंह दीआं सेवावां खत्म कीतियां जा सकदियां ने। ते कहिंदा जिहड़ा ओह जथेदार साहब दा विरोध कर रहे आ ओह गलत है। उस दिन ही असीं कहता सी अकाली दल बादल साहब दा ओही धड़ा जिहड़ा कि सिख संस्थावां दी दुरवरतों कर रहा, जिहड़ा इह गरंटी समझदा है वी उहनां दे जिहड़े प्रबंधक है जिहड़ियां हस्तियां उहनां दीआं जेबां च है ओही विरोध कर रहा। सिंह साहब ने कित्थे जाणा नहीं जाणा इह उहनां दा अपनी डिस्क्रिशन है और इहदे च कोई गलत नहीं है। बठिंडा पुलिस नूं धमकी भरियां चिट्ठियां मिलियां ने। इन्हां चिट्ठियां दे विच पंजाब च वख-वख थावां ते धमाके करन दा जिक्र है। पंजाब पुलिस इस नूं संजीदगी दे नाल रह रही है। अणपछाते खिलाफ परचा दर्ज कर लिया गया ते CCTV फुटेज खंगाले जा रहे ने। उधर विदेश तो एक गैंगस्टर भारत लियांदा गया है। गैंगस्टर अर्श डल्ला दा इह साथी है, अमृतपाल सिंह हेयरिस दा नाम है, जिस नूं कि NIA दी टीम ने दिल्ली एयरपोर्ट तों गिरफ्तार कर लिया है। की पंजाब नूं मुड़ दहलाउण दी साजिश रची गई है? इस सवाल इस लई क्योंकि बठिंडा दे थाना कोतवाली नजदीक अते होर वख-वख थावां ते 10 धमकी भरे पत्र भेजे गए ने। इन्हां धमकी भरे पत्रां दे विच अमृतसर शहर नूं बंब धमाके दे नाल उड़ाउण दी गल आखी गई है। बठिंडा पुलिस वल्लों इन्हां 10 धमकी भरे पत्रां दे विचों 6 धमकी भरे पत्र बरामद करन दा दावा कीता गया है। बठिंडा दे SSP गुलनीत सिंह खुराना मुताबक इह किसी शरारती अंसर दा काम लगदा है, जिसदी लिखी गई भाषा तों इह लगदा है कि उह साजिश तहत पंजाब दा माहौल खराब करना चाहुंदे ने। पत्रां दे विच शहर दीआं वख-वख थावां ते धमाके करन अते हिंदू अते मुसलमान भाईचारे दे लोकां बारे एतराज़योग भाषा वरती गई है। इन्हां पत्रां दे विच वख-वख धर्मां खिलाफ नफरत फैलाउण वाले शब्द ਦਾ ਵੀ ਇਸਤੇਮਾਲ ਹੋਇਆ, ਜਿਸ ਦੇ ਮੱਦੇਨਜ਼ਰ ਅਣਪਛਾਤੇ ਵਿਅਕਤੀ ਦੇ ਉੱਤੇ ਮੁਕੱਦਮਾ ਦਰਜ ਕਰ ਲਿਆ ਗਿਆ। ਨਾਲ ਹੀ ਸ਼ਹਿਰ ਦੀਆਂ ਵੱਖ-ਵੱਖ ਥਾਵਾਂ ਤੇ ਪੁਲਿਸ ਮੁਸਤੈਦੀ ਵਧਾ ਦਿੱਤੀ ਗਈ ਹੈ। ਦੋਸ਼ੀ ਦੀ ਭਾਲ ਸ਼ੁਰੂ ਕਰ ਦਿੱਤੀ ਗਈ ਹੈ। ਫਿਲਹਾਲ ਉਕਤ ਵਿਅਕਤੀ ਦੇ ਭਾਲ ਦੇ ਲਈ ਪੁਲਿਸ ਵੱਲੋਂ ਸਰਚ ਅਭਿਆਨ ਸ਼ੁਰੂ ਕਰ ਦਿੱਤੇ ਗਏ ਨੇ। CCTV ਫੁਟੇਜ ਖੰਗਾਲੇ ਜਾ ਰਹੇ ਨੇ। ਨੋਟਿਸ ਵਿੱਚ ਕੱਲ੍ਹ ਇੱਕ ਮਾਮਲਾ ਆਇਆ ਸੀਗਾ ਜਿਹਦੇ ਵਿੱਚ ਕੋਈ ਅਨਨੋਨ ਬੰਦਾ ਹੈਗਾ ਜਿਹੜਾ ਸ਼ਰਾਰਤੀ ਅੰਸਰ ਹੈ ਔਰ ਇਹ ਕਾਫੀ ਲੋਕਾਂ ਨੂੰ ਜਿਹੜਾ ਹੈਗਾ ਉਹਨੇ ਲੈਟਰਸ ਭੇਜੇ ਨੇ ਜਿਹਦੇ ਵਿੱਚ ਹੀ ਟਰਾਇੰਗ ਟੂ ਡਿਸਟਰਬ ਦੀ ਕਮਿਊਨਲ ਹਾਰਮੋਨੀ ਆਫ ਬਠਿੰਡਾ। ਤੋ ਉਹਦੇ ਖਿਲਾਫ ਆਪਾਂ ਪਰਚਾ ਅਨਨੋਨ ਦੇ ਖਿਲਾਫ ਦਰਜ ਕਰਕੇ ਅਗਲੀ ਤਫਤੀਸ਼ ਕਰ ਰਹੇ ਹੈਗੇ ਆ। ਸਰ ਕੀ ਲਿਖਿਆ ਗਿਆ ਉਹਦੇ ਵਿੱਚ? ਉਹਦੇ ਵੱਲੋਂ ਐਲਰਜ ਕੀਤਾ ਗਿਆ ਕਿ ਇੱਥੇ ਬੰਬ ਧਮਾਕੇ ਕਰਾਵਾਂਗੇ ਔਰ ਜੋ ਉਹਦੀ ਭਾਸ਼ਾ ਹੈਗੀ ਹੈ ਜੋ ਉਹਦਾ ਮਜਮੂਨ ਹੈਗਾ ਉਹਦੇ ਹਿਸਾਬ ਨਾਲ ਸਾਨੂੰ ਕੋਈ ਸ਼ਰਾਰਤੀ ਅੰਸਰ ਦੀ ਸ਼ਰਾਰਤ ਹੀ ਲੱਗਦੀ। ਬਟ ਵੀ ਆਰ ਵੈਰੀ ਸੈਂਸਿਟਿਵ ਇਨ ਦਿਸ ਕੇਸ ਔਰ ਅਸੀਂ ਇਸ ਚੀਜ਼ ਉੱਤੇ ਵਰਕਆਊਟ ਕਰਦੇ ਹੋਏ ਜਿਹੜੇ ਵੀ ਪਲੇਸਿਸ ਆਪਣੇ ਹੈਗੇ ਨੇ ਜਿਹੜੇ ਵਲਨਰੇਬਲ ਲੋਕੇਸ਼ਨਸ ਹੁੰਦੀਆਂ ਨੇ ਆਪਣੇ ਮਾਰਕੀਟ ਪਲੇਸਿਸ ਉਹਨਾਂ ਦੀ ਆਪਾਂ ਚੈਕਿੰਗ ਵੀ ਕਰਾ ਰਹੇ ਹਾਂ ਅਤੇ ਨਾਲ ਦੇ ਨਾਲ ਕੇਸ ਦੀ ਡੂੰਘਾਈ ਨਾਲ ਤਫਤੀਸ਼ ਕਰ ਰਹੇ ਹਾਂ। ਹਰ ਵਰਗ ਦੇ ਬੰਦੇ ਦੇ ਕੋਲ ਆਇਆ ਹੈਗਾ। ਹਜੇ ਤੱਕ ਸਾਡੇ ਕੋਲ 6 ਇਹੋ ਜਿਹੇ ਪੱਤਰ ਹੋਏ ਨੇ ਜਿਹਦੇ ਵਿੱਚ ਇੱਕ ਓਰਿਜਨਲ ਹੈ, ਬਾਕੀ ਸਾਰੇ ਫੋਟੋ ਸਟੇਟ ਹੈਗੇ ਨੇ ਅਤੇ ਉਸ 'ਤੇ ਤਫਤੀਸ਼ ਸਾਡੀ ਚੱਲਦੀ ਪਈ ਹੈ। ਗੈਂਗਸਟਰ ਅੰਮ੍ਰਿਤਪਾਲ ਸਿੰਘ ਹੇਅਰ ਨੂੰ ਫਿਲੀਪੀਨਸ ਤੋਂ ਭਾਰਤ ਲੈ ਆਂਦਾ ਗਿਆ। ਗੈਂਗਸਟਰ ਅੰਮ੍ਰਿਤਪਾਲ, ਗੈਂਗਸਟਰ ਅਰਸ਼ ਡੱਲਾ ਤੇ ਕੈਨੇਡਾ 'ਚ ਬੈਠੇ ਅੱਤਵਾਦੀ ਸੁਖਾ ਦੁਨੇਕੇ ਦਾ ਕਰੀਬੀ ਹੈ। ਸੂਤਰਾਂ ਦੇ ਹਵਾਲੇ ਤੋਂ ਮਿਲੀ ਜਾਣਕਾਰੀ ਮੁਤਾਬਕ ਖਾਲਿਸਤਾਨ ਟਾਈਗਰ ਫੋਰਸ ਦੇ ਨਾਲ ਜੁੜੇ ਅੰਮ੍ਰਿਤਪਾਲ ਸਿੰਘ ਨੂੰ ਫਿਲੀਪੀਨਸ ਤੋਂ ਡਿਪੋਰਟ ਕਰ ਦੇਰ ਰਾਤ ਭਾਰਤ ਲਿਆਂਦਾ ਗਿਆ। NIA ਨੇ ਅੰਮ੍ਰਿਤਪਾਲ ਸਿੰਘ ਨੂੰ ਦਿੱਲੀ ਏਅਰਪੋਰਟ ਤੇ ਪਹੁੰਚਦੇ ਹੀ ਗ੍ਰਿਫਤਾਰ ਕਰ ਲਿਆ। ਦੱਸਿਆ ਜਾ ਰਿਹਾ ਕਿ ਗੈਂਗਸਟਰ ਮਨਪ੍ਰੀਤ ਅਤੇ ਅੰਮ੍ਰਿਤਪਾਲ ਫਿਲੀਪੀਨਸ 'ਚ ਬੈਠੇ ਗੈਂਗਸਟਰ ਅਰਸ਼ ਡੱਲਾ ਦੀ ਸਾਰੀ ਕਾਰਵਾਈ ਨੂੰ ਸੰਭਾਲ ਰਹੇ ਸਨ। ਭਾਰਤ ਨੇ ਇੰਟਰਪੋਲ ਤੇ ਕੇਂਦਰੀ ਏਜੰਸੀ ਤੇ ਅੰਤਰਰਾਸ਼ਟਰੀ ਏਜੰਸੀ ਦੀ ਮਦਦ ਦੇ ਨਾਲ ਉਹਨਾਂ ਨੂੰ ਭਾਰਤ ਲਿਆਂਦਾ। ਇਸ ਸਾਲ ਮਾਰਚ ਦੇ ਵਿੱਚ ਫਿਲੀਪੀਨਸ ਦੀਆਂ ਸਰਕਾਰੀ ਏਜੰਸੀਆਂ ਨੇ ਇੰਟਰਪੋਲ ਦੀ ਨਿਗਰਾਨੀ ਸੂਚੀ ਦੇ 3 ਸ਼ੱਕੀ ਮੈਂਬਰਾਂ ਨੂੰ ਗ੍ਰਿਫਤਾਰ ਕੀਤਾ ਸੀ। 3 ਸ਼ੱਕੀਆਂ ਦੀ ਪਹਿਚਾਣ ਮਨਪ੍ਰੀਤ ਸਿੰਘ, ਅੰਮ੍ਰਿਤਪਾਲ ਸਿੰਘ ਅਤੇ ਅਰਸ਼ਦੀਪ ਵਜੋਂ ਹੋਈ ਸੀ। ਇਹਨਾਂ ਦੇ ਵਿੱਚੋਂ ਇੱਕ ਅੰਮ੍ਰਿਤਪਾਲ ਸਿੰਘ ਨੂੰ ਭਾਰਤ ਲਿਆਂਦਾ ਗਿਆ।
कारोबारी दीप मल्होत्रा इनकम टैक्स विभाग की रडार से ने लगातार उन्होंने ठिकाणिया से रेड हुई है। दो दिन मल्होत्रा के घर के दफ्तर से छापेमारी की गई। जीरा शराब फैक्टरी के सीईओ पवन बंसल के घर भी दबिश दी गई है। जीरा शराब फैक्टरी के मालक दीप मल्होत्रा ने वीरवार सवेर तो ही दीप मल्होत्रा के घर के दफ्तर से टीम पहुंच गई। शुक्रवार तक इनकम टैक्स के वलों ये जांच की गई है। दीप मल्होत्रा श्रोमणी अकाली दल के विधायक रह चुके हैं। इस तो पहला दीप मल्होत्रा के बेटे की गिरफ्तारी हुई सी। ईडी ने 8 फरवरी को दीप मल्होत्रा के बेटे गौतम मल्होत्रा को गिरफ्तार किया। दिल्ली की एक्साइज पॉलिसी केस च मनी लॉन्ड्रिंग के इल्जाम उसकी गिरफ्तारी हुई सी। फरीदकोट की केंद्रीय मॉडर्न जेल एक बार फिर तो सुर्खियां च आ गई है। दरअसल जेल अंदरों तलाशी दौरान 8 मोबाइल मिले ने। दो हवालातियां तो 2 एंड्रॉयड फोन बरामद हुए, जबकि लवारिस हालत दे विच 6 कीपैड फोन बरामद किए गए ने। 15 मोबाइल सने 9 सिम बरामद हुए सन। जो 15 अप्रैल न फरीदकोट केंद्रीय जेल दे विच छापेमारी की गई सी। 4 हवालातियां सने तद अणपछातियां ते FIR दर्ज हुई सी। मोगा के पिंड लोगढ़ च एक नौजवान ने अपने ही वड्डे भरा का कतल कर दिता है। दसिया जा रहा है कि मुलजम नशे करन दा आदी सी। उसने अपनी मां कोलों नशे दे लई पैसों की मांग रखी, पर मां ने पैसे देने तो इनकार किया। इस दे चलदे नशेड़ी पुत ने अपनी मां दी कुटमार करनी शुरू कर दिती। इसे उपरंत वड्डे भरा ने उस नूं रोकने की कोशिश की, तो गुस्से च आए उस व्यक्ति ने वड्डे भरा ते तेजधार हथियार दे नाल हमला कर दिता, जिस कारण उसकी जान चली गई है। पुलिस ने मौके ते हथियार भी बरामद करते हुए मुलजम नु गिरफ्तार कर लिया। जिहड़ा एक सुरजीत सिंह सी, भरा जसवंत सिंह सी, इन्हें सुरजीत ने अपनी मदर की कुटमार की थी। इहदे कोई एलीगेशन नशियां दा भी सीगा भी सेवन करदा, ते उहदे विच इहने गुस्से च आ के जसवंत ने उहदे भरा ने जदों मां की कुटमार तो बाद इहदे ते कृपान नाल इहदे ते हमला करता, ते जिदे ते काफी उहदे ते सट्टां बजन कारण इहदी मौके ते ही मौत हो गई। फरीदकोट च पंजाब पुलिस दे कैनाइन स्क्वैड विच शामिल सिमी नामक लैबराडोर कुत्ते ने कैंसर नूं मात दे के मुड़ ड्यूटी ज्वाइन कीती है। लैबराडोर सिमी लंबे समय तो कैंसर दे नाल पीड़ित सी, पर हुण उसकी सेहत च सुधार हो रहा है। सिमी नामक लैबराडोर कुत्ता एंटी सैबोटेज चैकिंग दे विच पंजाब पुलिस की मदद करता है। पिछले समय दौरान उसने विदेश तो नशीले पदार्थ बरामद करन दे विच पुलिस की मदद कीती सी। ये सिमी डॉग जिसके बारे में हम बात कर रहे हैं, इसको एक पहले कैंसर जैसी जानलेवा बीमारी की शिकायत मिली थी, जिसके बाद इसका इलाज जो है गुरु अंगद देव यूनिवर्सिटी लुधियाना से के सहयोग से करवाया गया, और अभी इसकी सेहत पहले से काफ़ी अच्छी है। और इसने भी पहले पास्ट में एक विदेशी नागरिक के पास से जो है नशीला पदार्थ जो है अपनी क्षमता के बलबूते पे इसने नशीला पदार्थ जो है बरामद पुलिस को करवाया था। हर डॉग की अपनी अपनी क्षमता होती है। गुरदासपुर दे विच कैबिनेट मंत्री हरभजन सिंह ईटीओ दे वल्लो पावरकॉम दफ्तर दी एचएनजे चेकिंग की गई है। मुलाजमा दी हाजरी नू पुख्ता किया गया, तो उधर गोइंदवाल जेल दे विच एक हवालाती दे वल्लो खुदकुशी की कोशिश की गई है। अमृतसर दे विच एक नशा तस्कर हथियारा सनी गिरफ्तार किया गया। कैबिनेट मंत्री हरभजन सिंह ईटीओ वालों गुरदासपुर पावरकॉम दफ्तर च अचनचे चैकिंग की गई है। बिजली घर च मौके ते काम कराउण आए लोगों दीआं मंत्री ने मुश्किलां भी सुनियां ने। उन्हां तों इह भी पुख्ता किया गया कि किसी भी मुलाजम वालों किसी तरह की कोई भी पैसे की मांग तां नहीं की जा रही, अते मुलाजमां दे वतीरे बारे भी पुछा गया। उस उपरंत हरभजन सिंह ईटीओ वालों रजिस्टर ते लिखे अधिकारियों के नावों की हाजरी नूं दोहराया गया। इह भी वेख्या गया कि स्टाफ समय सिर ते दफ्तर पहुंच रहा है या फिर उधर हरभजन सिंह ईटीओ ने कहा कि सारे अधिकारी दफ्तर समय सिर पहुंचे हुए सन, ते अधिकारियों वालों पब्लिक दे कम्मां नूं भी कीता जा रहा है। पीसीएल ऑफिस जिहड़ा है एसी साहब दा उत्थे विजिट कीता, एंड आउण वाला साडा जिहड़ा झोने दा सीजन है उहदे विच बिजली दी सप्लाई दे विच किसे तरह दी कोई मुश्किल ना आवे, किसे तरह दा कोई इंफ्रास्ट्रक्चर दी लोड़ होवे उहदा रिव्यू कीता। सो आलमोस्ट सारे प्रबंध साडे जिहड़े ने ओह मुकम्मल ने, और जिहड़ा साडा हुण झोने दा सीजन शुरू होण वाला है उहदे च इह सर्कल दे विच कोई बिजली दी कमी वाली कोई गल नहीं।
सरकारी दफ्तरों के मुलाजमान के समय सिर पहुंचने का रियलिटी चैक किया गया तो ज्यादातर मुलाजम समय सिर पहुंचे ने। जिहड़े मुलाजम लेट होए उन्होंने अधिकारियों वालों कार्रवाई का दम भी भरया गया। इस बाबत ADC जनरल सुरेंद्र सिंह ने कहा कि वह समय समय अनुसार सरकारी दफ्तर की चैकिंग करते रहते हैं। जो भी दफ्तर के अधिकारी समय तो लेट या फिर गैर हाजिर पाए जाते हैं उन्होंने कार्रवाई की जाती है। सरकार ने 2 मई तो सवेरे 7:30 बजे का सरकारी दफ्तर का समा किया हुआ है, जिस तो बाद समय समय से रियलिटी चैक किए जा रहे हैं। ਹੈਗਾ ਟਾਈਮ ਜੇ 7:30 ਤੋਂ 2 ਵਜੇ ਚੱਲ ਰਿਹਾ ਹੈਗਾ। ਜਿਹੜੇ ਹੈਗੇ ਆ ਮੋਸਟ ਆਫ ਦਾ ਇੰਪਲਾਈਜ਼ ਰਾਦਰ ਸਾਰੇ ਇੰਪਲਾਈ ਟਾਈਮ 'ਤੇ ਆ ਰਹੇ ਨੇ। ਸਾਡੇ DC ਆਫਿਸ ਵੱਲੋਂ ਮਾਨਯੋਗ DC ਸਾਹਿਬ ਦੇ ਹੁਕਮਾਂ ਮੁਤਾਬਕ ਅਸੀਂ ਜਿਹੜੀ ਆਫ ਐਂਡ ਆਨ ਜਿਹੜੀ ਹੈਗੀ ਆ ਉਹ ਚੈਕਿੰਗ ਸਰਪ੍ਰਾਈਜ਼ ਚੈਕਿੰਗ ਕਰਦੇ ਰਹਿੰਦੇ ਹਾਂ। ਪਰਸੋਂ ਵੀ ਅਸੀਂ CMFO ਨੂੰ ਸਾਰੇ ਦਫ਼ਤਰਾਂ ਦੀ ਚੈਕਿੰਗ ਕਰਨ ਲਈ ਭੇਜਿਆ ਸੀ। ਉਹ ਅਕਸਰ ਰੋਜ਼ ਹੀ ਜਾਂਦੇ ਨੇ ਅਲੱਗ ਅਲੱਗ ਵਿਭਾਗਾਂ ਦੇ ਵਿੱਚ ਅਤੇ ਸਾਨੂੰ ਮੋਸਟਲੀ ਜਿਹੜੇ ਸਾਰੇ ਇੰਪਲਾਈਜ਼ ਨੇ ਉਹ ਹਾਜ਼ਰ ਮਿਲਦੇ ਨੇ। ਡੇਰਾਬਸੀ ਦੀ ਕੈਮੀਕਲ ਫੈਕਟਰੀ ਦੇ ਵਿੱਚ ਗੈਸ ਲੀਕ ਦਾ ਮਾਮਲਾ ਸਾਹਮਣੇ ਆਇਆ। ਗੈਸ ਲੀਕ ਕਾਰਨ ਇਲਾਕੇ ਦੇ ਲੋਕ ਦਹਿਸ਼ਤ 'ਚ ਚਲੇ ਗਏ। ਫਾਇਰ ਬ੍ਰਿਗੇਡ ਦੀ ਗੱਡੀ ਨੇ ਮੌਕੇ ਤੇ ਪਹੁੰਚ ਕੇ ਗੈਸ ਤੇ ਕਾਬੂ ਪਾਇਆ। ਕੈਮੀਕਲ ਇੰਡਸਟਰੀ ਦੇ ਵਿੱਚ ਜ਼ਾਇਲੀਨ ਦੇ ਕਡਰਮ 'ਚੋਂ ਧੂੰਆਂ ਨਿਕਲਣ ਕਾਰਨ ਲੋਕ ਡਰ ਗਏ। ਮੌਕੇ ਤੇ ਫਾਇਰ ਬ੍ਰਿਗੇਡ ਦੀਆਂ ਗੱਡੀਆਂ ਨੂੰ ਬੁਲਾਇਆ ਗਿਆ। SHO ਡੇਰਾਬਸੀ ਨੇ ਦੱਸਿਆ ਹੈ ਕਿ ਸੌਰਵ ਕੈਮੀਕਲ ਨਾਂ ਦੀ ਫੈਕਟਰੀ ਹੈ ਤੇ ਉੱਥੋਂ ਦੇ ਲੋਕਾਂ ਵੱਲੋਂ ਉਹਨਾਂ ਨੂੰ ਜਾਣਕਾਰੀ ਦਿੱਤੀ ਗਈ ਕਿ ਫੈਕਟਰੀ ਦੇ ਵਿੱਚੋਂ ਗੈਸ ਲੀਕ ਹੋਈ ਹੈ। ਮੌਕੇ ਤੋਂ ਪਤਾ ਲੱਗਾ ਕਿ ਫੈਕਟਰੀ 'ਚ ਪਏ 2 ਡਰੰਮਾਂ 'ਚੋਂ ਗੈਸ ਲੀਕ ਹੋਈ ਹੈ। ਫਿਲਹਾਲ ਸਥਿਤੀ ਕਾਬੂ ਹੇਠ ਹੈ। ਗੋਇੰਦਵਾਲ ਸਾਹਿਬ ਜੇਲ੍ਹ 'ਚ ਬੰਦ ਕੈਦੀ ਵੱਲੋਂ ਫਾਹਾ ਲਗਾ ਕੇ ਖੁਦਕੁਸ਼ੀ ਕਰਨ ਦੀ ਕੋਸ਼ਿਸ਼ ਕੀਤੀ ਗਈ ਹੈ। ਸੁਖਜਿੰਦਰ ਸਿੰਘ ਅਸਲਾ ਐਕਟ ਅਤੇ NDPS ਧਾਰਾਵਾਂ ਤਹਿਤ ਜੇਲ੍ਹ 'ਚ ਬੰਦ ਹੈ। ਜੇਲ੍ਹ ਦੇ ਸਹਾਇਕ ਸੁਪਰਡੈਂਟ ਮਨਜੀਤ ਸਿੰਘ ਵੱਲੋਂ ਥਾਣਾ ਗੋਇੰਦਵਾਲ ਸਾਹਿਬ ਵਿਖੇ ਦਿੱਤੇ ਪੱਤਰ 'ਚ ਦੱਸਿਆ ਗਿਆ ਹੈ ਕਿ ਉਕਤ ਹਵਾਲਾਤੀ ਕੋਲੋਂ 8 ਮੋਬਾਈਲ ਫੋਨ, 1 ਚਾਰਜਰ ਅਤੇ ਡੇਟਾ ਕੇਬਲ ਬਰਾਮਦ ਕੀਤੇ ਗਏ ਸਨ। SHO ਰਾਜਿੰਦਰ ਸਿੰਘ ਨੇ ਕਿਹਾ ਹੈ ਕਿ ਉਕਤ ਵਿਅਕਤੀ ਵਿਰੁੱਧ ਜੇਲ੍ਹ ਨਿਯਮਾਂ ਦੀ ਉਲੰਘਣਾ ਕਰਨ ਵਿਰੁੱਧ ਵੀ ਕੇਸ ਦਰਜ ਹੋਇਆ। ਅੰਮ੍ਰਿਤਸਰ ਪੁਲਿਸ ਨੂੰ ਵੱਡੀ ਕਾਮਯਾਬੀ ਹੱਥ ਲੱਗੀ ਹੈ। ਗੁਪਤ ਸੂਚਨਾ ਦੇ ਆਧਾਰ ਤੇ ਕੀਤੀ ਨਾਕੇਬੰਦੀ ਦੌਰਾਨ ਅੰਮ੍ਰਿਤਸਰ ਪੁਲਿਸ ਨੇ ਨਸ਼ਾ ਤਸਕਰ ਨੂੰ ਕਾਬੂ ਕੀਤਾ। ਅੰਤਰਰਾਸ਼ਟਰੀ ਨਸ਼ਾ ਤਸਕਰ ਕੋਲੋਂ 2 ਕਿਲੋ 600 ਗ੍ਰਾਮ ਹੈਰੋਇਨ ਅਤੇ 7,40,000 ਨਸ਼ੀਲੀਆਂ ਗੋਲੀਆਂ ਸਣੇ 1 ਪਿਸਤੌਲ, 32 ਬੋਰ ਸਣੇ 5 ਰਾਉਂਦ ਬਰਾਮਦ ਕੀਤੇ ਗਏ ਨੇ। ਪੁਲਿਸ ਮੁਤਾਬਕ ਫੜੇ ਗਏ ਨਸ਼ਾ ਤਸਕਰ ਕੋਲੋਂ ਪੁੱਛਗਿੱਛ ਦੌਰਾਨ ਕਈ ਹੋਰ ਵੱਡੇ ਖੁਲਾਸੇ ਹੋਣ ਦੀ ਉਮੀਦ ਹੈ। ਉਹਦੇ ਕੋਲੋਂ ਫਰਦਰ 2 ਕਿਲੋ 400 ਗ੍ਰਾਮ ਹੈਰੋਇਨ, 1 ਕਿਲੋ 950 ਗ੍ਰਾਮ ਨਸ਼ੀਲਾ ਪਾਊਡਰ, 7,40,000 ਡਰੱਗ ਮਨੀ ਅਤੇ 1 ਪਿਸਤਲ, 32 ਬੋਰ ਅਤੇ ਨਾਲ 5 ਰੋਂਦ ਜਿਹੜੇ ਕਿ ਬਰਾਮਦ ਹੋਏ ਆ। ਇਹਦੀ ਕਿ ਫੋਰਵਰਡ ਅਤੇ ਬੈਕਵਰਡ ਜਿਹੜੇ ਲਿੰਕ ਨੇ ਉਹਦੀ ਬਹਾਲ ਕੀਤੀ ਜਾ ਰਹੀ ਹੈ ਅਤੇ ਸਾਨੂੰ ਉਮੀਦ ਹੈ ਕਿ ਜਲਦੀ ਇੱਕ ਵੱਡੇ ਨੈਟਵਰਕ ਦਾ ਖੁਲਾਸਾ ਹੋਏਗਾ। ਆਪਾਂ ਇਹਦੇ ਫੋਰਵਰਡ ਲਿੰਕ ਵੇਖਦੇ ਹਾਂ, ਬੈਕਵਰਡ ਲਿੰਕ ਤਾਂ ਸਾਨੂੰ ਕਲੀਅਰ ਹੋ ਗਿਆ। ਫੋਰਵਰਡ ਲਿੰਕ ਆਪਾਂ ਵੇਖਣਗੇ ਜਿਹੜਾ ਨੈਟਵਰਕ ਹੈ ਜਿਹਨੂੰ ਇਹ ਸਮਾਨ ਸਪਲਾਈ ਕਰਦਾ ਰਿਹਾ, ਉਹਨਾਂ ਦੀ ਅਰੈਸਟ ਪਾਵਾਂਗੇ, ਉਹਨੂੰ ਫੜਾਂਗੇ। ਸੁਲਤਾਨਪੁਰ ਲੋਧੀ ਦੇ ਗੁਰਦੁਆਰਾ ਸਾਹਿਬ ਦੇ ਵਿੱਚ ਹੰਗਾਮਾ ਹੋਇਆ। ਮੂੰਹ ਬੰਨ ਕੇ ਆਏ ਇੱਕ ਸ਼ਖਸ ਦੇ ਵੱਲੋਂ ਗ੍ਰੰਥੀ ਸਿੰਘ ਦੇ ਉੱਤੇ ਹਮਲਾ ਕਰ ਦਿੱਤਾ ਗਿਆ। ਉਸ ਹਮਲੇ ਦੀਆਂ ਤਸਵੀਰਾਂ ਵੀ ਤੁਹਾਨੂੰ ਦਿਖਾਵਾਂਗੇ ਅਤੇ ਨਾਲ ਹੀ ਗੱਲ ਸ਼੍ਰੀ ਮੁਕਤਸਰ ਸਾਹਿਬ ਦੀ ਕਰਾਂਗੇ, ਜਿੱਥੇ ਆਮ ਲੋਕ ਪੀਣ ਵਾਲੇ ਪਾਣੀ ਤੋਂ ਮੁਹਤਾਜ ਨੇ। ਪ੍ਰਸ਼ਾਸਨ ਸਣੀ ਸਰਕਾਰ ਤੋਂ ਮਦਦ ਦੀ ਗੁਹਾਰ ਲਗਾਈ ਜਾ ਰਹੀ ਹੈ। ਤਸਵੀਰਾਂ ਇਤਿਹਾਸਿਕ ਗੁਰਦੁਆਰਾ ਸ਼੍ਰੀ ਹਟ ਸਾਹਿਬ ਸੁਲਤਾਨਪੁਰ ਲੋਧੀ ਦੀਆਂ ਨੇ, ਜਿੱਥੇ ਮੂੰਹ ਬੰਨ ਕੇ ਇੱਕ ਵਿਅਕਤੀ ਦੇ ਵੱਲੋਂ ਗ੍ਰੰਥੀ ਸਿੰਘ ਤੇ ਹਮਲਾ ਕਰ ਦਿੱਤਾ ਗਿਆ। ਇਸ ਹਮਲੇ ਤੋਂ ਬਾਅਦ ਗੁਰਦੁਆਰਾ ਸਾਹਿਬ 'ਚ ਜੰਮ ਕੇ ਹੰਗਾਮਾ ਹੋਇਆ। ਹੰਗਾਮੇ ਦੌਰਾਨ ਗ੍ਰੰਥੀ ਸਿੰਘ ਜ਼ਖਮੀ ਹੋਏ, ਹਾਲਾਂਕਿ ਉਕਤ ਵਿਅਕਤੀ ਨੂੰ ਵੀ ਸਥਾਨਕ ਪੁਲਿਸ ਦੇ ਹਵਾਲੇ ਕਰ ਦਿੱਤਾ ਗਿਆ। ਤਸਵੀਰਾਂ 'ਚ ਨਜ਼ਰ ਆ ਰਿਹਾ ਹੈ ਕਿ ਇੱਕ ਵਿਅਕਤੀ ਮੂੰਹ ਬੰਨ ਕੇ ਗੁਰਦੁਆਰਾ ਸਾਹਿਬ ਦੇ ਅੰਦਰ ਦਾਖਲ ਹੁੰਦਾ ਹੈ। ਮੱਥਾ ਟੇਕਣ ਤੋਂ ਬਾਅਦ ਉਹ ਥਾਪੀ ਮਾਰਦਾ ਹੈ ਅਤੇ ਡਿਊਟੀ 'ਤੇ ਤੈਨਾਤ ਗ੍ਰੰਥੀ ਸਿੰਘ ਵੱਲੋਂ ਉਸਨੂੰ ਰੋਕਿਆ ਜਾਂਦਾ ਹੈ, ਪਰ ਵਿਅਕਤੀ ਵੱਲੋਂ ਗ੍ਰੰਥੀ 'ਤੇ ਹਮਲਾ ਕਰ ਉਸਨੂੰ ਜ਼ਖਮੀ ਕਰ ਦਿੱਤਾ ਜਾਂਦਾ ਹੈ ਅਤੇ ਜ਼ਖਮੀ ਹਾਲਤ ਵਿੱਚ ਗ੍ਰੰਥੀ ਸਿੰਘ ਅੰਮ੍ਰਿਤਪਾਲ ਸਿੰਘ ਨੂੰ ਸਿਵਲ ਹਸਪਤਾਲ ਸੁਲਤਾਨਪੁਰ ਲੋਧੀ ਦਾਖਲ ਕਰਵਾ ਦਿੱਤਾ ਗਿਆ। ਫਿਲਹਾਲ ਹਮਲਾਵਰ ਨੂੰ ਮੌਕੇ 'ਤੇ ਨਤਮਸਤਕ ਹੋਣ ਦੇ ਲਈ ਆਈ ਸੰਗਤ ਦੇ ਸਹਿਯੋਗ ਦੇ ਨਾਲ ਕਾਬੂ ਕਰ ਲਿਆ ਗਿਆ ਅਤੇ ਪੁਲਿਸ ਦੇ ਹਵਾਲੇ ਕਰ ਦਿੱਤਾ ਗਿਆ। ਦਰਬਾਰ ਸਾਹਿਬ ਦੇ ਵਿੱਚ ਐਂਟਰ ਹੁੰਦਾ ਹੈ, ਜਦੋਂ ਉਹ ਇੰਟਰ ਹੋਇਆ ਤਾਂ ਸਾਨੂੰ ਸ਼ੱਕ ਹੋਇਆ ਕਿ ਇਹ ਕੋਈ ਸ਼ਰਾਰਤੀ ਅੰਸਰ ਹੈ ਅਤੇ ਜਦੋਂ ਉਸਨੇ ਮੱਥਾ ਟੇਕਿਆ ਤਾਂ ਮੱਥਾ ਟੇਕਦੇ ਹੀ ਉਸਨੇ ਥਾਪੀਆਂ ਮਾਰਨੀਆਂ ਸ਼ੁਰੂ ਕਰਤੀਆਂ ਅਤੇ ਤੁਰੰਤ ਹੀ ਰਾਗੀ ਸਿੰਘਾਂ ਵੱਲ ਵੱਧਦਾ ਹੋਇਆ ਅਤੇ ਜੋ ਜੰਗਲਾ ਲੱਗਾ ਸੀ ਗੁਰੂ ਸਾਹਿਬ ਦੀ ਪਰਿਕਰਮਾ ਵਿੱਚ ਉਸ ਨੂੰ ਦੌੜਿਆ ਅਤੇ ਫਿਰ ਉਸ ਤੋਂ ਬਾਅਦ ਅਸੀਂ ਉਸਨੂੰ ਫੜ ਕੇ ਬਾਹਰ ਲੈ ਕੇ ਜਾਣ ਦੀ ਕੋਸ਼ਿਸ਼ ਕੀਤੀ। ਫਿਰ ਉਸਨੇ ਆਪਣੇ ਤੇਜ਼ ਹਥਿਆਰ ਦੇ ਨਾਲ ਮੇਰੇ 'ਤੇ ਹਮਲਾ ਕੀਤਾ।
ਮੁਕਤਸਰ ਸਾਹਿਬ ਵਿਖੇ ਕਈ ਖੇਤਰਾਂ 'ਚ ਪੀਣ ਵਾਲੇ ਪਾਣੀ ਦੀ ਵੱਡੀ ਸਮੱਸਿਆ ਬਣ ਗਈ ਹੈ। ਜੋ ਪਾਣੀ ਜਲਘਰ ਦੀਆਂ ਟੂਟੀਆਂ ਰਾਹੀਂ ਆ ਰਿਹਾ ਹੈ ਉਹ ਬਿਲਕੁਲ ਹੀ ਕਾਲਾ ਹੈ। ਪਾਣੀ ਦੇ ਵਿੱਚ ਸੀਵਰੇਜ ਦਾ ਪਾਣੀ ਵੀ ਮਿਕਸ ਹੋ ਰਿਹਾ ਹੈ, ਜਿਸ ਨੂੰ ਪੀਣਾ ਤਾਂ ਦੂਰ ਦੀ ਗੱਲ ਹੈ, ਸਗੋਂ ਆਮ ਜ਼ਰੂਰਤਾਂ ਦੇ ਵਿੱਚ ਵੀ ਨਹੀਂ ਵਰਤਿਆ ਜਾ ਸਕਦਾ। ਲੋਕਾਂ ਦਾ ਕਹਿਣਾ ਹੈ ਕਿ ਉਹਨਾਂ ਨੂੰ ਪੀਣ ਯੋਗ ਪਾਣੀ ਦੀ ਕਿੱਲਤ ਹੈ ਤੇ ਜੋ ਜਲਘਰ ਤੋਂ ਪਾਣੀ ਸਪਲਾਈ ਹੋ ਰਿਹਾ ਹੈ ਉਸ ਪਾਣੀ ਤੇ ਵੀ ਝੱਗ ਬਣਦੀ ਹੈ, ਜੋ ਕਿ ਕਈ ਬਿਮਾਰੀਆਂ ਨੂੰ ਸੱਦਾ ਦੇ ਰਿਹਾ ਹੈ। ਉਧਰ ਸਮਾਜ ਸੇਵੀਆਂ ਨੇ ਪਾਣੀ ਦੀ ਮੁਸ਼ਕਲ ਨੂੰ ਹੱਲ ਕਰਨ ਦੀ ਪ੍ਰਸ਼ਾਸਨ ਅੱਗੇ ਮੰਗ ਰੱਖੀ ਹੈ। ਵੀ ਪਾਣੀ ਪੂਰਾ ਗੰਦਾ ਆ ਗਿਆ ਜੀ, ਦੋ ਤਿੰਨ ਦਿਨ ਪਹਿਲਾਂ ਵੀ ਸਾਡੇ ਘਰੇ ਪੂਰਾ ਗੰਦਾ ਪਾਣੀ ਆਇਆ ਸੀਗਾ ਤੇ ਮੈਂ ਬਾਲਟੀ ਦੇ ਵਿੱਚ ਆ ਵੇਖਿਆ ਗੰਦ ਹੈ ਨੀਗਾ ਤੇ ਅਸੀਂ ਉਵੇਂ ਹੀ ਆਪਦੀ ਟੂਟੀ ਬੰਦ ਕਰਕੇ ਟੈਂਕੀ ਤੋਂ ਵੀ ਕਨੈਕਸ਼ਨ ਬੰਦ ਕਰਤਾ ਵੀ ਇਹ ਗੰਦਾ ਪਾਣੀ ਟੈਂਕੀ ਦੇ ਵਿੱਚ ਚੜ੍ਹਨਾ ਜਾਵੇ ਜੀ। ਬੜੇ ਆਰਾਮ ਨਾਲ 15-20 ਦਿਨ ਹੋ ਗਏ ਜੀ ਪਾਣੀ ਨੂੰ ਗੰਦੇ ਹੁੰਦੇ। ਆਪਣੇ ਪਾਈਪ ਪਏ ਸੀ, ਕਾਫੀ ਪੁਰਾਣਾ ਸ਼ਹਿਰ ਹੈ ਮੁਕਤਸਰ, ਇਤਿਹਾਸਿਕ ਸ਼ਹਿਰ ਹੈ, 30-35 ਸਾਲ ਪੁਰਾਣੇ ਪਾਈਪ ਪਏ ਨੇ ਅਤੇ ਅੰਮ੍ਰਿਤ ਫੇਸ 2.0 ਵਿੱਚ ਇਹਨੂੰ ਰਿਪਲੇਸ ਕਰਨ ਦੀ ਹੈਗੀ। ਸਰਕਾਰ ਨਾਲ ਫੰਡ ਮੰਗੇ ਹੋਏ, 6 ਮਹੀਨੇ ਸ਼ਾਇਦ ਆ ਜਾਣਗੇ। ਉਹਨੇ ਪਿੱਛੇ ਪਾਸ ਹੋਈ ਸੀ ਇਸਦੀ ਉਹ SLTC ਮੀਟਿੰਗ PMIDC ਤੋਂ। ਅਤੇ ਬਾਕੀ ਜਦੋਂ ਵੀ ਆਪਾਂ ਛੋਟੇ ਮੋਟੇ ਕੰਮਾਂ ਨਾਲ ਤਾਂ ਇਹਨੂੰ ਕਰਦੇ ਹੀ ਹਾਂ ਬਈ, ਜਿੰਨਾ ਹੱਲ ਹੋ ਸਕੇ ਉਨਾ ਹੱਲ ਕੀਤਾ ਹੀ ਜਾ ਰਿਹਾ ਅਤੇ ਫਿਊਚਰ ਵਿੱਚ ਹੋਰ ਕੀਤਾ ਜਾਏਗਾ। ਸ਼੍ਰੀ ਹੇਮਕੁੰਟ ਸਾਹਿਬ ਦੀ ਕਪਾਟ 20 ਮਈ ਨੂੰ ਖੁੱਲ੍ਹ ਰਹੇ ਨੇ। ਪੰਜ ਪਿਆਰੇ ਦੀ ਅਗਵਾਈ ਹੇਠ ਪਹਿਲਾ ਜਥਾ ਹੇਮਕੁੰਟ ਸਾਹਿਬ ਦੇ ਦਰਸ਼ਨਾਂ ਦੇ ਲਈ ਗੋਬਿੰਦ ਘਾਟ ਤੋਂ ਰਵਾਨਾ ਹੋ ਗਿਆ। ਗੋਬਿੰਦ ਘਾਟ ਤੋਂ ਗੋਬਿੰਦ ਧਾਮ ਵਿਖੇ ਪਹੁੰਚ ਇੱਕ ਰਾਤ ਵਿਸ਼ਰਾਮ ਕਰਨ ਤੋਂ ਬਾਅਦ ਇਹ ਜਥਾ ਸਵੇਰੇ ਤੜਕਸਾਰ ਹੇਮਕੁੰਟ ਸਾਹਿਬ ਦੇ ਲਈ ਰਵਾਨਾ ਹੋਵੇਗਾ। ਸ਼ਨੀਵਾਰ ਯਾਨੀ 20 ਮਈ ਨੂੰ ਸ਼੍ਰੀ ਹੇਮਕੁੰਟ ਸਾਹਿਬ ਦੇ ਕਪਾਟ ਖੋਲ੍ਹ ਦਿੱਤੇ ਜਾਣਗੇ। ਹੇਮਕੁੰਟ ਸਾਹਿਬ ਦੇ ਦਰਸ਼ਨ ਨੂੰ ਲੈ ਕੇ ਸੰਗਤਾਂ 'ਚ ਭਾਰੀ ਉਤਸ਼ਾਹ ਹੈ। ਇਹਨਾਂ ਖਬਰਾਂ ਦੇ ਨਾਲ ਇਸ ਬੁਲਟਿਨ 'ਚ ਨਹੀਂ ਸੀ, ਦੇਸ਼ ਦੁਨੀਆ ਤੇ ਪੰਜਾਬ ਦੀ ਹਰ ਵੱਡੀ ਖਬਰ ਦੇ ਲਈ ਤੁਸੀਂ ਦੇਖਦੇ ਰਹੋ ABP ਸਾਂਝਾ।